ਭਾਵੇਂ ਤੇਰੀ ਮੈਰਿਜ 2008 ਦੇ ਵਿੱਚ ਹੋਈ ਸੀ। ਇਸ ਕੁੜੀ ਤੋਂ ਪਹਿਲਾਂ ਤੂੰ ਇੱਕ ਹੋਰ ਕੁੜੀ ਦੇ ਨਾਲ 5 ਸਾਲਾਂ ਵਾਸਤੇ ਰਿਹਾ। ਤੂੰ 2 ਦਿਨ ਪਹਿਲਾਂ ਅਸੀਂ ਪੁਲਿਸ ਤੇਰੇ ਘਰੇ ਭੇਜੀ ਸੀ ਵਿਨੀਪੈਗ ਦੇ ਵਿੱਚ। ਤੇਰੀ ਵਾਈਫ ਨੇ ਕਿਉਂ ਸਟੇਟਮੈਂਟ ਦਿੱਤੀ ਸੀ ਪੁਲਿਸ ਵਾਲਿਆਂ ਨੂੰ? ਸਿੱਧਾ ਉਹਨੇ ਕਿਹਾ ਸੀ ਕਿ ਮੈਂ ਇਸ ਬੰਦੇ ਨੂੰ ਕਰਨ ਲੱਗੀ ਹਾਂ ਡਿਵੋਰਸ। ਇਸ ਬੰਦੇ ਨੇ ਲਏ ਨੇ ਪੈਸੇ ਬੁੜੀਆਂ ਤੋਂ। ਇੱਕ ਗੱਲ ਕਹਾਂਗੀ, ਜਿਹੜਾ ਬੰਦਾ ਆਪ ਨੰਗਾ ਹੋਵੇ ਉਹ ਹੋਰ ਕਿੱਦਾਂ ਕਿਸੇ ਹੋਰ ਦੇ ਕੱਪੜੇ ਪਵਾ ਦੂਗਾ? ਤੂੰ ਕਿੰਨੇ ਲੋਕਾਂ ਦੇ ਮਤਲਬ ਪਿੱਛੇ ਤਰਲੇ ਕਰ ਕਰਕੇ ਕਿ ਮੈਨੂੰ ਵੀਜ਼ਾ ਲਵਾ ਦਿਓ, ਵੀਜ਼ਾ ਲਵਾ ਦਿਓ, ਪਰ ਤੇਰੀ ਕਿਸੇ ਨੇ ਨਹੀਂ ਸੁਣੀ। ਆਪਾਂ ਇੱਦਾਂ ਕਰਦੇ ਹਾਂ, ਤੂੰ ਮੈਨੂੰ ਆਪਣਾ ਪੇਪਰ ਵਰਕ ਭੇਜ ਦੇ, ਤੈਨੂੰ ਮੈਂ ਵੀਜ਼ਾ ਲਵਾ ਦਿੰਦੀ ਹਾਂ, ਆ ਕੇ ਫਿਰ ਆਪਣਾ ਸ਼ੰਕ ਕਰਨੀ ਪੂਰਾ ਉੱਥੇ ਜਿਹੜਾ ਕਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਸੀ ਕਿਉਂਕਿ ਮੈਂ 2-3 ਪੁਆਇੰਟਸ ਤੁਹਾਡੇ ਸਾਰਿਆਂ ਦੇ ਨਾਲ ਕਲੈਰੀਫਾਈ ਕਰਨਾ ਚਾਹੁੰਦੀ ਹਾਂ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਦੱਸਣਾ ਚਾਹੁੰਦੀ ਹਾਂ, ਇਸ ਵੀਡੀਓ ਦੇ ਵਿੱਚ ਵਿਕਟਿਮ ਦੀ ਕੋਈ ਗੱਲ ਨਹੀਂ ਕੀਤੀ ਜਾਵੇਗੀ। ਮੈਂ 2-3 ਦਿਨ ਵੀ ਪਹਿਲਾਂ ਇਹ ਸੋਸ਼ਲ ਮੀਡੀਆ 'ਤੇ ਗੱਲ ਕਹੀ ਸੀ ਅਤੇ ਮੈਂ ਅੱਜ ਵੀ ਕਹਿੰਦੀ ਹਾਂ, ਜੋ ਵੀ ਐਵੀਡੈਂਸ ਸਾਡੇ ਕੋਲ ਹੈਗਾ ਆ, ਜੋ ਵੀ ਤੁਸੀਂ ਦੇਖਿਆ ਆ, ਉਸ ਤੋਂ ਵੱਧ ਵੀ ਜੋ ਹੈਗਾ ਆ, ਇੱਕ ਫਾਈਲ ਦੇ ਵਿੱਚ ਪੁਲਿਸ ਨੂੰ ਦਿੱਤਾ ਗਿਆ ਆ। ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਆ ਅਤੇ ਇਹ ਮਸਲਾ ਕੋਰਟਸ ਤੱਕ ਹੀ ਜਾਵੇਗਾ ਅਤੇ ਉੱਥੇ ਪਤਾ ਲੱਗੇਗਾ ਕਿ ਕਿਹੜਾ ਸੱਚਾ ਆ ਬੰਦਾ ਅਤੇ ਕਿਹੜਾ ਹੈਗਾ ਝੂਠਾ। ਇਸ ਪੂਰੀ ਪ੍ਰੋਸੈਸ ਨੂੰ ਅਸੀਂ ਸ਼ੁਰੂ ਕੀਤਾ ਆ ਅਰਸ਼ ਬੈਨੀਪਾਲ ਦੇ ਲਈ। ਸੋ ਬਹੁਤ ਹੀ ਦਿਨਾਂ ਤੋਂ ਸੁਣਨ ਨੂੰ ਮਿਲ ਰਿਹਾ ਸੀ ਕਿ ਅਰਸ਼ ਬੈਨੀਪਾਲ ਕੁਝ ਵਧੀਆ ਲੈ ਕੇ ਆ ਰਿਹਾ। 2 days to go, 1 day to go, and finally Arsh Benipal started coming out. Arsh Benipal is the boring interview on Prime Asia TV. But ek question mein zarur Mr. Sardar ji ne kari, tuhanu pata hai ki ethical journalism ki cheez hundi hai jo sirf ek suit pa ke hath de vich pen padna hi hunda hai. Tusi ek bahut hi vadhiya question kita si ki Bishambar Das really ek magistrate hai ya nahi. Chalo ji thoda oh vi palekha kad denni hai. Aaya mera appointment letter from the Lord Chancellor, ਤੇ ਆਇਆ ਜੋ ਮੇਰੀ ਡਿਗਰੀ ਹੈ ਜੋ ਮੈਨੂੰ ਮੇਰੀ ਯੂਨੀਵਰਸਿਟੀ ਤੋਂ ਮਿਲੀ ਸੀ ਵਕੀਲੀ ਦੇ ਵਿੱਚ ਐਂਡ ਕ੍ਰਿਮੀਨੋਲੋਜੀ। ਤੇ ਹੁਣ ਤੁਸੀਂ ਕਹੋਗੇ ਕਿ ਇਹਦੇ ਪੇਪਰ ਵੀ ਨਕਲੀ ਨੇ। ਹੁਣ ਜਿਹੜੀ ਬੰਦੇ ਦੀ ਸੋਚ ਨਕਲੀ ਆ ਉਹਨੂੰ ਆਪਾਂ ਕਿੱਦਾਂ ਤਸੱਲੀ ਦੇ ਸਕਦੇ ਹਾਂ? ਅਗਰ ਮੈਂ ਕਾਊਂਟਰ ਆਰਗੂਮੈਂਟ ਬਣਾਉਣ ਲੱਗੀ ਨਾ ਹਰ ਇੱਕ ਕੋਈ ਗੱਲ ਇੰਟਰਵਿਊ ਦੇ ਵਿੱਚ ਜੋ ਕਿਹਾ ਗਿਆ, ਮੇਰੀ ਗਾਰੰਟੀ ਤੁਹਾਨੂੰ ਸਾਰਿਆਂ ਨੂੰ ਤੁਸੀਂ ਸੁਣ ਜਾਣਾ। ਤਾਂ ਹੀ ਮੈਂ ਬਹਿਣ ਕਰਕੇ ਸਿਰਫ 3 ਜਾਂ 4 ਚੀਜ਼ਾਂ ਬੋਲਾਂਗੀ। ਫਸਟ ਆਫ ਆਲ, ਹਾਊ ਇੰਬੈਰਸਿੰਗ, ਬਾਈ ਦ ਵੇ, ਹਾਊ ਇੰਬੈਰਸਿੰਗ। ਦੋ ਬੰਦੇ ਜੋ ਆਪਣੇ ਆਪ ਨੂੰ ਸਿੱਖ ਕਹਿਲਾਉਂਦੇ ਨੇ, ਦੋ ਬੰਦੇ ਜੋ ਆਪਣੇ ਆਪ ਨੂੰ ਪੰਜਾਬੀ ਕਹਿਲਾਉਂਦੇ ਨੇ, ਉਸ ਇੰਟਰਵਿਊ 'ਤੇ ਬੈਠ ਕੇ ਉੱਥੇ ਜਾ ਕੇ ਇੰਨੀ ਵੱਡੀ ਮੂਵਮੈਂਟ ਦਾ ਮਜ਼ਾਕ ਉਡਾਉਂਦੇ ਨੇ। ਤੁਹਾਨੂੰ ਕੁਛ ਪਤਾ ਹੈ ਕਿ ਮੀ ਟੂ ਮੂਵਮੈਂਟ ਕੀ ਹੈ? ਮੀ ਟੂ ਮੂਵਮੈਂਟ ਨੇ ਪੂਰੀ ਦੁਨੀਆ ਹਿਲਾ ਕੇ ਰੱਖੀ। ਮੀ ਟੂ ਮੂਵਮੈਂਟ ਪਤਾ ਨਹੀਂ ਕਿੰਨੇ ਹਜ਼ਾਰਾਂ ਲੋਕਾਂ ਨੂੰ ਜਸਟਿਸ ਦਿਲਵਾਇਆ, ਭਾਵੇਂ ਉਹ ਔਰਤਾਂ ਹੋਣ ਜਾਂ ਬੰਦੇ ਹੋਣ। ਤੁਸੀਂ ਮੀ ਟੂ ਮੂਵਮੈਂਟ ਬਾਰੇ ਜੋਕ ਬਣਾਇਆ ਕਿ ਹਨੀ ਟ੍ਰੈਪ ਮੂਵਮੈਂਟ ਆ। ਮੈਂ ਕੁਝ ਜ਼ਿਆਦਾ ਨਹੀਂ ਬੋਲਾਂਗੀ, ਸਿਰਫ ਇੱਕ ਗੱਲ ਕਹਾਂਗੀ, ਜਿਹੜਾ ਬੰਦਾ ਆਪ ਨੰਗਾ ਹੋਵੇ ਉਹ ਹੋਰ ਕਿੱਦਾਂ ਕਿਸੇ ਹੋਰ ਦੇ ਕੱਪੜੇ ਪਵਾ ਦੂਗਾ? ਤੂੰ ਕਿੰਨੀ ਛੋਟੀ ਸੋਚ ਦਾ ਮਾਲਕ ਹੈ, ਤਾਂ ਹੁਣ ਸਾਰੀ ਦੁਨੀਆ ਨੂੰ ਹੀ ਪਤਾ ਲੱਗ ਗਿਆ ਤੇਰੀ ਇੰਟਰਵਿਊ ਰਾਹੀਂ। ਤੂੰ ਕਿਸ ਗੱਲ 'ਤੇ ਗੁੱਸੇ ਆ? ਤੂੰ ਤਾਂ ਗੁੱਸੇ ਆ ਕਿਉਂਕਿ ਮੈਂ ਤੇਰੇ ਪਰਦੇ ਕਰਕੇ ਫਾਸ਼, ਜਾਂ ਤੂੰ ਤਾਂ ਗੁੱਸੇ ਆ ਕਿਉਂਕਿ ਮਾੜੀ ਕਰਤੂਤਾਂ ਤੂੰ ਆਪ ਕੀਤੀਆਂ ਨੇ ਤੇ ਹੁਣ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ? ਇੱਥੇ ਤੂੰ ਸਾਰੀ ਦੁਨੀਆ ਨੂੰ ਮੇਰੇ ਖਿਲਾਫ ਕਰਨਾ ਚਾਹੁੰਦਾ ਆ, ਪਰ ਕੁਛ ਮਾੜਾ ਮੈਂ ਤਾਂ ਨਹੀਂ ਕੀਤਾ। ਤੂੰ ਕੁੜੀਆਂ ਦੇ ਨਾਲ ਜਾਂਦਾ ਆ, ਤੇਰੇ ਇੰਨੇ ਸਹਿਜ ਰਹਿ ਚੁੱਕੇ ਨੇ, ਭਾਵੇਂ ਤੇਰੀ ਮੈਰਿਜ 2008 ਦੇ ਵਿੱਚ ਹੋਈ ਸੀ। ਇਸ ਕੁੜੀ ਤੋਂ ਪਹਿਲਾਂ ਤੂੰ ਇੱਕ ਹੋਰ ਕੁੜੀ ਦੇ ਨਾਲ 5 ਸਾਲਾਂ ਵਾਸਤੇ ਰਿਹਾ ਆ ਚੰਡੀਗੜ੍ਹ ਦੇ ਵਿੱਚ, ਉਹਦੇ ਹੀ ਅਪਾਰਟਮੈਂਟ ਦੇ ਵਿੱਚ ਉਹਦੀ ਹੀ ਗੱਡੀ ਚਲਾਉਂਦਾ ਸੀ। ਆਪਣੀ ਵਾਈਫ ਨੂੰ ਪਤਾ ਨਹੀਂ ਕਿੰਨੇ ਵਾਰ ਧੋਖਾ ਦੇ ਚੁੱਕਿਆ ਤੇ ਫਿਰ ਲੋਕਾਂ ਨੂੰ ਕਹਿ ਰਹੇ ਆ ਕਿ ਉਹ ਤੇਰਾ ਘਰ ਤੋੜ ਰਹੇ ਨੇ। ਜਦੋਂ 2 ਦਿਨ ਪਹਿਲਾਂ ਅਸੀਂ ਪੁਲਿਸ ਤੇਰੇ ਘਰੇ ਭੇਜੀ ਸੀ ਵਿਨੀਪੈਗ ਦੇ ਵਿੱਚ, ਤੇਰੀ ਵਾਈਫ ਨੇ ਕਿਉਂ ਸਟੇਟਮੈਂਟ ਦਿੱਤੀ ਸੀ ਪੁਲਿਸ ਵਾਲਿਆਂ ਨੂੰ? ਸਿੱਧਾ ਉਹਨੇ ਕਿਹਾ ਸੀ ਕਿ ਮੈਂ ਇਸ ਬੰਦੇ ਨੂੰ ਕਰਨ ਲੱਗੀ ਹਾਂ ਡਿਵੋਰਸ। ਇਸ ਬੰਦੇ ਨੇ ਲਏ ਨੇ ਪੈਸੇ ਬੁੜੀਆਂ ਤੋਂ। ਲੋਕਾਂ ਦੇ ਸਾਹਮਣੇ ਤਾਂ ਤੁਹਾਨੂੰ ਸਾਰਿਆਂ ਨੂੰ ਦਿਖਾ ਰਿਹਾ ਕਿ ਟਾਈਮ ਗੋਡ ਮੇਰੀ ਵਾਈਫ ਮੇਰੇ ਨਾਲ ਖੜੀ ਆ, ਤੂੰ ਤਾਂ ਕੱਲਾ ਆ, ਝੂਠ ਕਿਉਂ ਬੋਲ ਰਿਹਾ? ਅਰਸ਼ ਬੈਨੀਪਾਲ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਗਿਆਨ ਵਾਲਾ ਅਤੇ ਇੰਟੈਲੀਜੈਂਟ ਆਦਮੀ ਸਮਝਦਾ ਆ। ਉਹ ਇੰਨਾ ਜ਼ਿਆਦਾ ਇੰਟੈਲੀਜੈਂਟ ਆ ਕਿ ਉਹਨੂੰ ਮੇਰਾ ਨਾਂ ਵੀ ਨਹੀਂ ਬੋਲਣਾ ਆਉਂਦਾ। ਚਲੋ, ਸਾਡਾ ਇੰਟਰੋਡਕਸ਼ਨ ਕਦੇ ਨਹੀਂ ਹੋਇਆ, ਮੈਂ ਅੱਜ ਕਰ ਦਿੰਦੀ ਹਾਂ। ਮੇਰਾ ਨਾਂ ਹੈ ਬਿਸ਼ੰਬਰ ਦਾਸ, ਇੱਕ ਇੱਦਾਂ ਦਾ ਨਾਂ ਅਤੇ ਇੱਕ ਇੱਦਾਂ ਦਾ ਫੇਸ ਜੋ ਤੂੰ ਕਦੇ ਆਪਣੀ ਲਾਈਫ ਦੇ ਵਿੱਚ ਨਹੀਂ ਭੁੱਲੇਗਾ। ਚਲੋ ਜੀ, ਮੇਰੇ ਕੁਆਲੀਫਿਕੇਸ਼ਨਸ ਤਾਂ ਕ੍ਰੀਡੈਂਸ਼ੀਅਲਸ ਹੋ ਗਏ ਨੇ ਕਲੀਅਰ। ਸਨੈਪਚੈਟ ਤਾਂ ਬੜਾ ਕਹਿੰਦੇ ਸੀ ਤੁਸੀਂ ਕਿ ਹਾਂ ਕਿੱਦਾਂ ਮੈਜਿਸਟਰੇਟ ਰੱਖ ਲਈ ਹੈ, ਉਹਨਾਂ ਦੇ ਆਫਿਸਿਸ ਨੂੰ ਜਾਊਂਗਾ ਮੈਂ, ਇੰਗਲੈਂਡ ਜਾਊਂਗਾ, ਇਹ ਕਰੂੰਗਾ, ਫਲਾਨਾ ਕਰੂੰਗਾ। ਨਾਲ ਦੀ ਨਾਲ ਇਹ ਵੀ ਸੁਣਨ ਨੂੰ ਮਿਲਦਾ ਆ ਕਿ ਤੂੰ ਕਿੰਨੇ ਲੋਕਾਂ ਦੇ ਮਤਲਬ ਪਿੱਛੇ ਤਰਲੇ ਕਰ ਕਰਕੇ ਕਿ ਮੈਨੂੰ ਵੀਜ਼ਾ ਲਵਾ ਦਿਓ, ਵੀਜ਼ਾ ਲਵਾ ਦਿਓ, ਪਰ ਤੇਰੀ ਕਿਸੇ ਨੇ ਨਹੀਂ ਸੁਣੀ। ਆਪਾਂ ਇੱਦਾਂ ਕਰਦੇ ਹਾਂ, ਤੂੰ ਮੈਨੂੰ ਆਪਣਾ ਪੇਪਰ ਵਰਕ ਭੇਜ ਦੇ, ਤੈਨੂੰ ਮੈਂ ਵੀਜ਼ਾ ਲਵਾ ਦਿੰਦੀ ਹਾਂ, ਆ ਕੇ ਫਿਰ ਆਪਣਾ ਸ਼ੰਕ ਕਰਨੀ ਪੂਰਾ ਇੱਥੇ ਜਿਹੜਾ ਕਰਨਾ। ਅਗਰ ਤੈਨੂੰ ਪੁੱਛਿਆ ਜਾਵੇ ਤੈਨੂੰ ਹੰਕਾਰ ਕਿਸ ਚੀਜ਼ ਦਾ ਹੈ, ਆਪਣੇ ਆਪ ਨੂੰ ਇੰਨਾ ਵੱਡਾ ਸੈਲੈਬ੍ਰਿਟੀ ਸਮਝਦਾ ਹੈ, ਤੇਰੀ ਲਾਈਫ ਦੇ ਵਿੱਚ ਪ੍ਰੋਫਾਈਲ ਦੇ ਵਿੱਚ ਕਿੰਨੀਆਂ ਲਾਈਕਸ ਆਉਂਦੀਆਂ ਨੇ, ਕੌਣ ਤੇਰੀ ਫੋਟੋ ਦੇਖਦਾ ਹੈ, ਕੌਣ ਮਤਲਬ ਤੈਨੂੰ ਪਿਆਰ ਕਰਦਾ, ਕੌਣ ਸਪੋਰਟ ਕਰਦਾ, ਕੌਣ ਨਹੀਂ ਕਰਦਾ, ਤੇਰੀ ਲਾਈਫ ਦੇ ਵਿੱਚ ਇਹ ਚੀਜ਼ਾਂ ਤੇਰੇ ਵਾਸਤੇ ਅਹਿਮੀਅਤ ਰੱਖਦੀਆਂ ਹੋਣਗੀਆਂ, ਤਾਂ ਹੀ ਉਲਟਾ ਤੂੰ ਮੇਰੀ ਪ੍ਰੋਫਾਈਲ ਨੂੰ ਦੇਖੀ ਜਾਂਦਾ 24 ਘੰਟੇ ਕਿਹਦੇ ਨੰਬਰ ਉੱਪਰ ਜਾਈ ਜਾਂਦੇ ਨੇ।
ਮੈਨੂੰ ਤਾਂ ਕੋਈ ਪਰਵਾਹ ਨਹੀਂ ਹੈਗੀ ਤੇਰੇ ਪ੍ਰੋਫਾਈਲ ਦੇ ਨਾਲ ਕੀ ਹੁੰਦਾ ਹੈ, ਭਾਵੇਂ ਅੱਗ ਹੀ ਲੱਗ ਜਾਵੇ ਤੇਰੀ ਪ੍ਰੋਫਾਈਲ ਨੂੰ, ਮੈਂ ਤਾਂ ਨਹੀਂ ਦੇਖਦੀ ਤੂੰ ਕੀ ਕਰਦਾ ਹੈ ਤੂੰ ਕੀ ਨਹੀਂ ਕਰਦਾ, ਫਿਰ ਤੇਰੀ ਨਿਗਾਹ ਮੇਰੇ ਤੇ ਕਿਉਂ ਆ? ਕਿਉਂਕਿ ਤੇਰੇ ਵਾਸਤੇ ਇਹ ਚੀਜ਼ਾਂ ਅਹਿਮੀਅਤ ਰੱਖਦੀਆਂ ਨੇ, ਪ੍ਰੋਫਾਈਲ ਦੀ ਲਾਈਕਸ, ਪਬਲਿਸਿਟੀ, ਕੌਣ ਦੇਖਦਾ, ਕੌਣ ਪਿਆਰ ਕਰਦਾ, ਕੌਣ ਵਧੀਆ ਬੋਲਦਾ, ਕੌਣ ਬੁਰਾ ਬੋਲਦਾ ਆ, ਇਹ ਚੀਜ਼ਾਂ ਨੇ ਕਦੇ ਮੇਰਾ ਘਰ ਨਹੀਂ ਚਲਾਇਆ, ਨਾ ਇਹ ਚੀਜ਼ਾਂ ਮੈਨੂੰ ਰੋਟੀ ਹੁੰਦੀਆਂ ਨੇ, ਨਾ ਇਹਨਾਂ ਚੀਜ਼ਾਂ ਦੀ ਮੈਂ ਪਰਵਾਹ ਕਰਦੀ ਹਾਂ। ਸ਼ਾਇਦ ਅਗਰ ਤੂੰ ਵੀ ਇਦਾਂ ਮਾੜਾ ਜਿਹਾ ਸੋਚਣ ਲੱਗ ਜਾ ਤਾਂ ਮੈਨੂੰ ਥੋੜ੍ਹੀ ਜਿਹੀ ਅਕਲ ਆ ਜਾਵੇ। ਬਾਕੀ ਰਹੀ ਗੱਲ ਕਿ ਮੇਰੀ ਪ੍ਰੋਫਾਈਲ 'ਤੇ ਆ ਕੇ ਤੁਸੀਂ ਮੇਰੀ ਫੋਟੋਆਂ ਦੇਖ ਲਓ ਅਤੇ ਮਤਲਬ ਤੁਹਾਨੂੰ ਪਤਾ ਲੱਗ ਜੂਗਾ ਮੈਂ ਕਿਹੋ ਜਿਹੇ ਘਰ ਦੀ ਹਾਂ। ਐਕਚੁਲੀ ਫੋਟੋਆਂ ਤੋਂ ਤਾਂ ਕੁਛ ਨਹੀਂ ਪਤਾ ਲੱਗਦਾ, ਪਤਾ ਲੱਗਦਾ ਕਿ ਤੁਹਾਡੇ ਗੁਣਾਂ ਤੋਂ ਤੁਸੀਂ ਕਹਿ ਰਹੇ ਹੋ। ਜਿਹੜਾ ਬੰਦਾ ਅਲੱਗ ਅਲੱਗ ਤੀਵਿਆਂ ਦੇ ਨਾਲ ਜਾ ਕੇ ਸੌਂਦਾ ਆ, ਉਹਨਾਂ ਤੋਂ ਉਹਨਾਂ ਦੇ ਪੈਸੇ ਖਾਂਦਾ ਆ, ਉਹਨਾਂ ਨੂੰ ਮਤਲਬ ਚੀਟ ਕਰਦਾ, ਫਿਰ ਉੱਪਰੋਂ ਦੀ ਬੋਲਦਾ ਕਿ ਇਹ ਤਾਂ ਮੈਨੂੰ ਧਮਕੀਆਂ ਮਿਲ ਰਹੀਆਂ ਸੀ 6 ਮਹੀਨੇ ਦੀਆਂ, ਮੈਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਤੂੰ ਨਿੱਕਾ ਜਿਹਾ ਜਵਾਕ ਆ, ਨਿੱਕਾ ਜਿਹਾ ਜਵਾਕ ਹੋਣਾ ਤੂੰ, ਤੂੰ ਬਹੁਤ ਡਰ ਗਿਆ ਸੀ, ਤੈਨੂੰ ਧਮਕੀਆਂ ਮਿਲ ਰਹੀਆਂ, ਤੂੰ ਇੱਕ ਵਾਰੀ ਪੁਲਿਸ ਨੂੰ ਫੋਨ ਨਹੀਂ ਕੀਤੀ ਉਹਨਾਂ ਨੂੰ ਕਹਿਣ ਵਾਸਤੇ ਕਿ ਮੇਰੇ ਨਾਲ ਮਾੜਾ ਹੋਇਆ, ਅਤੇ ਉਲਟਾ ਅਗਰ ਇਹ ਸਾਰਾ ਸਿਸਟਮ ਬਾਹਰ ਆਇਆ ਨਾ, ਜੋ ਤੇਰੇ ਮੈਸੇਜਸ ਮੈਨੂੰ ਆ ਰਹੇ ਸੀ, ਜੋ ਤੂੰ 3-4 ਲੋਕਾਂ ਤੋਂ ਫੋਨ ਕਰਾਏ ਸੀ ਕਿ ਬਿਸ਼ੰਬਰ ਨੂੰ ਕਹਿ ਪਲੀਜ਼ ਇਹ ਮੇਰੀ ਪੋਸਟ ਇਹ ਡਿਲੀਟ ਕਰ ਦੇਵੇ, ਆਪਣੀ ਪੋਸਟ ਡਿਲੀਟ ਕਰ ਦੇਵੇ, ਮਤਲਬ ਅਗਰ ਤੂੰ ਸੱਚਾ ਹੁੰਦਾ ਨਾ ਤੂੰ ਇੱਦਾਂ ਨਾ ਕਹਿੰਦਾ, ਅਗਰ ਤੂੰ ਸੱਚਾ ਹੁੰਦਾ ਤੂੰ ਉਦੋਂ ਹੀ ਪੁਲਿਸ ਕੋਲ ਜਾਂਦਾ ਕਿ ਇਹ ਕੁੜੀਆਂ ਮੈਨੂੰ ਬਲੈਕਮੇਲ ਕਰ ਰਹੀਆਂ ਨੇ, ਆਹ ਮੇਰਾ ਐਵੀਡੈਂਸ ਆ। ਮਤਲਬ ਅਗਰ ਤੂੰ ਸੱਚਾ ਹੁੰਦਾ ਇਹ ਸਭ ਚੀਜ਼ਾਂ ਪਹਿਲਾਂ ਹੁੰਦੀਆਂ, ਅਸੀਂ ਨਾ ਪੁਲਿਸ ਕੋਲ ਜਾਂਦੇ, ਅਸੀਂ ਨਾ ਉਸ ਕੁੜੀ ਦੀ ਸਪੋਰਟ ਕਰਦੇ, ਅਸੀਂ ਨਾ ਮਤਲਬ ਤੈਨੂੰ ਮਤਲਬ ਸਾਰੇ ਦੁਨੀਆਂ ਦੇ ਸਾਹਮਣੇ ਤੇਰਾ ਸੱਚ ਦਿਖਾਉਂਦੇ, ਅਗਰ ਤੂੰ ਸੱਚਾ ਹੁੰਦਾ। ਬਾਕੀ ਜਨਤਾ ਮਤਲਬ ਮੈਂ ਇਹੀ ਕਹਾਂਗੀ ਕਿ ਪਾਗਲ ਨਹੀਂ ਹੈਗੀ, ਨਾ ਤੂੰ ਇਹਨਾਂ ਨੂੰ ਹੋਰ ਮਤਲਬ ਪਾਗਲ ਬਣਾ ਸਕਦਾ ਆ। ਜਿਹੜੇ ਬੰਦੇ ਨੇ ਸੋਚਣਾ ਆ, ਜੋ ਵੀ ਸੋਚਣਾ ਆ, ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋ, ਜੋ ਮਰਜ਼ੀ ਸੋਚੋ। ਮੇਰਾ ਬਸ ਇੰਨਾ ਹੀ ਸੀ ਕਿ ਹੁਣ ਇਹ ਕੇਸ ਗਿਆ ਹੈ ਪੁਲਿਸ ਨੂੰ, ਇਸ ਕੇਸ 'ਤੇ ਮੈਂ ਹੋਰ ਗੱਲ ਨਹੀਂ ਕਰਨੀ, ਅਤੇ ਨਾ ਮਤਲਬ ਤੁਸੀਂ ਮੈਨੂੰ ਮੈਸੇਜ ਕਰੋ, ਨਾ ਮੈਨੂੰ ਪੁੱਛੋ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਬਾਕੀ ਅਗਰ ਮੇਰੇ ਸਾਹਮਣੇ ਹੋਰ ਬਕਵਾਸ ਗੱਲਾਂ ਆਉਣਗੀਆਂ ਅਰਸ਼ ਬੈਨੀਪਾਲ ਤੋਂ, ਮੈਂ ਉਹਦਾ ਡੱਕ ਕੇ ਜਵਾਬ ਦੇਵਾਂਗੀ, ਖੁੱਲ੍ਹ ਕੇ ਜਵਾਬ ਦੇਵਾਂਗੀ। ਇੰਨੀ ਬੇਵਕੂਫ ਨਹੀਂ ਹੈਗੀ, ਜਦੋਂ ਇਹ ਕੱਲ੍ਹ ਕਰ ਰਿਹਾ ਸੀ ਇੰਟਰਵਿਊ ਦੇ ਵਿੱਚ, ਮੈਂ ਜੱਟ ਹਾਂ, ਮੈਂ ਉਹ ਹਾਂ, ਮੈਂ ਉਹ ਹਾਂ, ਭਰਾਵਾ ਵਿਚਾਰੇ ਜੱਟ ਤਾਂ ਮਰਦੇ ਹੀ ਆ ਇਸ ਵਕਤ, ਇੰਨੇ ਹਾਲਾਤ ਖਰਾਬ ਨੇ ਪੰਜਾਬ ਦੇ ਵਿੱਚ, ਤੂੰ ਇਨਸਾਨ ਹੀ ਬਣ ਜਾਵੇ, ਇੰਨਾ ਬਥੇਰਾ ਆ। ਮੈਂ ਇਹੀ ਕਰਾਂ ਕਹਾਂਗੀ ਸਾਰਿਆਂ ਨੂੰ, ਬਚ ਕੇ ਰਹੋ ਇਹ ਜੇ ਲੋਕਾਂ ਤੋਂ, ਬਾਕੀ ਜੋ ਤੁਹਾਨੂੰ ਸਹੀ ਲੱਗਦਾ ਉਹੀ ਕਰੋ, ਜੋ ਤੁਹਾਡੇ ਕਰਮਾਂ ਦੇ ਵਿੱਚ ਲਿਖਿਆ ਹੋਇਆ ਉਹੀ ਤਾਂ ਮਤਲਬ ਹੋਣਾ ਹੀ ਆ, ਪਰ ਮਾੜੇ ਕਰਮ ਨਾ ਕਮਾਓ।